ਫਰੀਦਕੋਟ ਵਿੱਚ ਵਾਰਡ ਨੰਬਰ 24 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜਤਿੰਦਰ ਸਿੰਘ ਨੂੰ ਲੱਡੂਆਂ ਨਾਲ ਤੋਲਿਆ ਗਿਆ। ਇਸ ਮੌਕੇ ਜਤਿੰਦਰ ਸਿੰਘ ਨੇ ਕਿਹਾ ਕਿ ਉਹ ਪਿਛਲੀ ਵਾਰ ਦੀ ਤਰ੍ਹਾਂ ਫਿਰ ਦੁਬਾਰਾ ਜਿੱਤ ਪ੍ਰਾਪਤ ਕਰਕੇ ਦਿਖਾਉਣਗੇ। ਮੇਰਾ ਨਾਮ ਰਜਿੰਦਰ ਸ਼ਰਮਾ ਹੈ ਜੀ, ਫਰੀਦਕੋਟ ਤੋਂ 24 ਨੰਬਰ ਵਾਰਡ ਤੋਂ ਕਾਂਗਰਸ ਪਾਰਟੀ ਦੀ ਜਿਹੜੀ ਟਿਕਟ ਹੈ ਜਤਿੰਦਰ ਸਿੰਘ ਨੂੰ ਦਿੱਤੀ ਗਈ ਹੈ ਕੁਸ਼ਲ ਦੀ ਟਿਕਟ ਨੂੰ ਜੀ, ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਪਹਿਲਾਂ ਵੀ MC ਰਹਿ ਚੁੱਕੇ ਹੈ, ਹੁਣ ਵੀ ਇਹ MC ਹੀ ਬਣਨਗੇ ਔਰ ਪੂਰੇ ਇੱਕ ਐਲਾਨ ਹੋਣਾ ਬਾਕੀ ਹੈ ਇਹਨਾਂ ਦਾ। ਬਾਕੀ ਬਹੁਤ ਵਧੀਆ ਇਹਨਾਂ ਨੇ ਮੁਹੱਲੇ 'ਚ ਕੰਮ ਕੀਤੇ ਨੇ, ਮੁਹੱਲੇ ਦੇ ਕੰਮ ਸਦਕਾ ਹੀ ਆਹ ਜੋ ਹੈ ਪਬਲਿਕ ਦਾ ਰਿਸਪੌਂਸ ਹੈ ਇਹ ਪੂਰੀ ਤਰ੍ਹਾਂ ਨਾਲ ਮਿਲ ਰਿਹਾ ਸਾਨੂੰ, ਬਸ ਇੱਕ ਐਲਾਨ ਹੋਣਾ ਹੀ ਬਾਕੀ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਹਾਂਜੀ ਸਰ, ਕੀ ਨਾਮ ਜੀ ਆਪਣਾ? ਮੇਰਾ ਨਾਮ ਜਤਿੰਦਰ ਸਿੰਘ ਆ ਅਤੇ MLA ਸਾਹਿਬ ਨੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਵਾਰਡ ਨੰਬਰ 24 ਤੋਂ ਟਿਕਟ ਦੇ ਕੇ ਨਵਾਜਿਆ। ਮੈਂ ਪਹਿਲਾਂ ਵੀ ਵਾਰਡ ਨੰਬਰ 23 ਤੋਂ ਕੌਂਸਲਰ ਰਹਿ ਚੁੱਕਿਆ ਅਤੇ ਜਿੰਨਾ ਲੋਕਾਂ ਦਾ ਮੈਨੂੰ ਪਿਆਰ ਮਿਲ ਰਿਹਾ ਹੈ ਔਰ ਮੈਂ ਯਕੀਨ ਦਿਵਾਉਂਦਾ ਕਿ ਕਾਂਗਰਸ ਪਾਰਟੀ ਇਹ ਸੀਟ ਬਹੁਤ ਵੱਡੀ ਲੀਡ 'ਤੇ ਜਿੱਤੇਗੀ ਅਤੇ ਸੀਟ ਜਿੱਤਣ ਤੋਂ ਬਾਅਦ ਅਸੀਂ ਜਿਹੜੇ ਵਾਰਡ ਦਾ ਵਿਕਾਸ ਆ ਜਿਹੜਾ ਅਧੂਰਾ ਥੋੜ੍ਹਾ ਬਹੁਤ ਰਹਿ ਵੀ ਗਿਆ ਉਹਨੂੰ ਵੀ ਕੰਪਲੀਟ ਕਰਾਵਾਂਗੇ। ਸਰ ਦੁਬਾਰਾ ਤੁਸੀਂ ਲੜ ਰਹੇ ਹੋ MC ਦੇ ਇਲੈਕਸ਼ਨ, ਵੀ ਤੁਹਾਨੂੰ ਲੱਗਦਾ ਵੀ ਜਨਤਾ ਤੁਹਾਨੂੰ ਇੱਕ ਦੀ ਫਿਰ ਮੌਕਾ ਦੇਊਗੀ? ਜਨਤਾ ਤਾਂ ਸਾਰੀ ਤੁਹਾਡੇ ਸਾਹਮਣੇ ਆ ਜੀ, ਇਹ ਇਲੈਕਸ਼ਨ ਜਤਿੰਦਰ ਨਹੀਂ ਲੜ ਰਿਹਾ, ਇਹ ਇਲੈਕਸ਼ਨ ਜਨਤਾ ਲੜ ਰਹੀ ਆ। ਜਤਿੰਦਰ MC ਜਿੰਦਾਬਾਦ, ਜਤਿੰਦਰ MC ਜਿੰਦਾਬਾਦ। ਜਿਹੜੀ ਇਹ ਇਲੈਕਸ਼ਨ ਲੜ ਰਹੇ ਹਾਂ ਇਹ ਵਿਕਾਸ ਦੇ ਮੁੱਦੇ 'ਤੇ ਲੜ ਰਹੇ ਹਾਂ ਔਰ ਵਿਕਾਸ ਕੀਤਾ ਜਿਹੜੀ ਜਿੱਤ ਹੋਊਗੀ ਉਹ ਲੋਕਾਂ ਦੀ ਹੋਊਗੀ, ਇਹ ਇਲੈਕਸ਼ਨ ਵੀ ਲੋਕ ਹੀ ਲੜ ਰਹੇ ਆ। ਭਾਰਤ ਸੰਦੇਸ਼ ਲਈ ਫਰੀਦਕੋਟ ਤੋਂ ਸਾਜਨ ਗਿੱਲ ਦੀ ਰਿਪੋਰਟ।